ਅੱਜ ਅਸੀਂ ਬੁੱਢੇ ਨਾਲੇ ਦੀ ਜਿਹੜੀ 650 ਕਰੋੜ ਦੀ ਹੋਈ ਹੈ ਲੁੱਟ, ਅੱਜ ਉਹਦਾ ਹਿਸਾਬ ਮੰਗਣ ਵਾਸਤੇ ਅਸੀਂ ਡੀਸੀ ਮੈਡਮ ਨੂੰ ਪਿਛਲੇ 4-5 ਦਿਨਾਂ ਦੀ ਅਸੀਂ ਗੁਜ਼ਾਰਿਸ਼ ਕਰ ਰਹੇ ਸੀ, ਪਰੰਤੂ ਡੀਸੀ ਮੈਡਮ ਨੇ ਪਹਿਲੇ ਸਾਨੂੰ ਸੋਮਵਾਰ ਦਾ ਟਾਈਮ ਦੇ ਤਾ, ਫਿਰ ਉਸ ਤੋਂ ਬਾਅਦ ਸਾਨੂੰ ਕੱਲ੍ਹ ਦਾ ਟਾਈਮ ਦੇ ਤਾ, ਫਿਰ ਉਸ ਤੋਂ ਬਾਅਦ ਸਾਨੂੰ ਅੱਜ ਦਾ ਟਾਈਮ ਦੇ ਤਾ, ਪਰੰਤੂ ਅੱਜ ਵੀ ਡੀਸੀ ਮੈਡਮ ਸਾਨੂੰ ਨਹੀਂ ਮਿਲੇ। ਫਿਰ ਮੇਰੇ ਇਤਰਾਜ਼ ਜਤਾਨ 'ਤੇ ਮੈਡਮ ਨੇ ਏਡੀਸੀ ਡਿਵੈਲਪਮੈਂਟ ਸਾਹਿਬ ਧਾਲੀਵਾਲ ਸਾਹਿਬ ਦੇ ਕੋਲ ਸਾਨੂੰ ਭੇਜ ਤਾ। ਅੱਜ ਲੁਧਿਆਣੇ ਦੇ ਪੂਰੇ ਇਲਾਕੇ ਦੀ ਤਮਾਮ ਡਾਇੰਗ ਇੰਡਸਟਰੀ ਔਰ ਸਿਵਲੀਅਨਸ ਅੱਜ ਇੱਥੇ ਆਏ ਸੀਗੇ ਪ੍ਰਸ਼ਾਸਨ ਦੇ ਕੋਲੋਂ ਦੀ 650 ਕਰੋੜ ਦੀ ਲੁੱਟ ਦਾ ਹਿਸਾਬ ਲੈਣ ਵਾਸਤੇ। ਔਰ ਅਸੀਂ ਅੱਜ ਚੇਤਾਵਨੀ ਦੇ ਕੇ ਆਹ ਜਾ ਰਹੇ ਹਾਂ ਵੀ 15 ਤਰੀਕ ਨੂੰ ਅਸੀਂ ਗੁਰੂ ਨਾਨਕ ਭਵਨ ਦੇ ਵਿੱਚ ਇੱਕ ਬਹੁਤ ਵੱਡੀ ਕਨਵੈਨਸ਼ਨ ਕਰਨ ਜਾ ਰਹੇ ਹਾਂ, ਜਿਹਦੇ ਤਮਾਮ ਇੰਡਸਟਰੀ, ਆਮ ਦੁਕਾਨਦਾਰ, ਵਪਾਰੀ ਅਤੇ ਨੋਰਮਲ ਜਿੰਨੇ ਵੀ ਲੁਧਿਆਣੇ ਦੇ ਲੋਕ ਆ ਸਾਰਿਆਂ ਨੂੰ ਖੁੱਲ੍ਹਾ ਸੱਦਾ, ਉੱਥੇ ਹਜ਼ਾਰਾਂ ਲੋਕ ਉੱਥੇ ਇਕੱਠੇ ਹੋਣਗੇ। ਅਤੇ ਸਾਨੂੰ ਮਜਬੂਰ ਨਾ ਕਰਨ ਵੀ ਅਸੀਂ ਗੁਰੂ ਨਾਨਕ ਭਵਨ ਤੋਂ ਕੱਲ੍ਹ ਨੂੰ ਆਪਣਾ ਹਜ਼ਾਰਾਂ ਬੰਦੇ ਉੱਥੋਂ ਦੀ ਇੱਥੇ ਡੀਸੀ ਦਫ਼ਤਰਾਂ ਦਾ ਘਿਰਾਵ ਕਰੇ, ਕਿਉਂਕਿ ਵਪਾਰੀਆਂ ਦਾ ਸਾਡਾ ਆਹ ਪ੍ਰੋਟੋਕੋਲ ਨਹੀਂ ਹੈਗਾ ਵੀ ਧਰਨਾ ਪ੍ਰਦਰਸ਼ਨ ਕਰਨਾ, ਸਾਨੂੰ ਖੁਦ ਅੱਛਾ ਨਹੀਂ ਲੱਗਦਾ, ਪਰੰਤੂ ਆਹ ਸੁੱਤੀਆਂ ਪਈਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਜੇ ਸਾਨੂੰ ਆਹ ਕਰਨਾ ਪਿਆ, ਅਸੀਂ ਇੱਕ ਹਫ਼ਤੇ ਦਾ ਇਹਨਾਂ ਨੂੰ ਕਹਿ ਰਹੇ ਹੈਗੇ ਹਾਂ, ਪਰੰਤੂ ਸਾਡੀ ਸੁਣਵਾਈ ਨਹੀਂ ਹੋ ਰਹੀ। ਡੀਸੀ ਮੈਡਮ ਜ਼ਰੂਰਤ ਤੋਂ ਜ਼ਿਆਦਾ ਬਿਜ਼ੀ ਲੱਗ ਰਹੇ ਨੇ, ਅਤੇ ਸਾਡੀ ਅੱਜ ADC ਸਾਹਿਬ ਨੂੰ ਅਸੀਂ ਆਹ ਗੱਲ ਸਾਰੀ ਆਪਣੀ ਗੁਹਾਰ ਦੱਸ ਦਿੱਤੀ ਵੀ 4 ਸਾਲ ਪਹਿਲੇ ਜਿਹੜੀ 650 ਕਰੋੜ ਦੀ ਗਲਤ DPR ਤਿਆਰ ਕੀਤੀ ਗਈ ਸੀਗੀ ਉਹਦੇ ਵਿੱਚ ਸਰੇਆਮ ਲੁੱਟ ਹੋਈ ਹੈਗੀ ਹੈ। ਕਿ ਅੱਜ ਮੈਂ ਤੁਹਾਡੇ ਸਾਰਿਆਂ ਨੂੰ ਵੀ ਸਵਾਲ ਪਾਉਂਦਾ ਹੈ ਕਿ ਬੁੱਢਾ ਨਾਲਾ ਸਾਫ਼ ਹੋ ਗਿਆ ਔਰ ਸਰਕਾਰ ਦੇ ਮਿਊਂਸੀਪਲ ਕਾਰਪੋਰੇਸ਼ਨ ਔਰ ਪੋਲਿਊਸ਼ਨ ਬੋਰਡ ਔਰ ਵਾਟਰ ਐਂਡ ਸੀਵਰੇਜ ਬੋਰਡ ਆਪਣੀਆਂ ਨਲੈਕੀਆਂ ਛੁਪਾਉਣ ਦੇ ਵਾਸਤੇ ਸਾਡੇ ਡਾਇੰਗ ਇੰਡਸਟਰੀਆਂ ਨੂੰ ਨੋਟਿਸ ਕੱਢ ਰਹੀ ਹੈਗੀ ਹੈ, ਤਾਂ ਕਿ ਸਾਰੇ ਸ਼ਹਿਰ ਦਾ ਜਾਂ ਆਮ ਬੰਦੇ ਦਾ ਉਹਨਾਂ ਦੇ ਦਿਮਾਗ 'ਚ ਆਹ ਆਵੇ ਵੀ ਅੱਜ ਰੰਗਾਈ ਦੇ ਕਾਰਖਾਨਿਆਂ ਦੇ ਕਾਰਨ ਵੀ ਆਹ ਬੁੱਢਾ ਨਾਲਾ 650 ਕਰੋੜ ਰੁਪਇਆ ਖਰਚ ਕਰਨ ਤੋਂ ਬਾਵਜੂਦ ਵੀ ਸਾਫ਼ ਨਹੀਂ ਹੋਇਆ, ਜਿਹੜਾ ਕਿ ਸਰਾਸਰ ਝੂਠ ਹੈਗਾ। ਅਸੀਂ ਆਹ ਵੀ ਕਿਹਾ ਵੀ ਅਸੀਂ ਇੱਕ ਹਫ਼ਤੇ ਦੇ ਵਾਸਤੇ ਸਾਰੇ ਰੰਗਾਈ ਦੇ ਕਾਰਖਾਨੇ 350-350 ਕਾਰਖਾਨਾ ਹੈਗਾ ਅਸੀਂ ਬੰਦ ਕਰ ਦਿੰਦੇ ਹਾਂ। ਬੰਦ ਕਰਨ ਤੋਂ ਬਾਅਦ 2 ਪੁਆਇੰਟਾਂ ਦੇ ਉੱਤੇ ਮੋਨੀਟਰ ਕੀਤਾ ਜਾਵੇ ਵੀ ਬੁੱਢਾ ਨਾਲੇ ਵਿੱਚ ਕਿੰਨਾ ਪਾਣੀ ਆ ਰਿਹਾ ਹੈਗਾ। ਇੱਕ ਜੈਨਪੁਰ ਦੀ ਪੁਲੀ 'ਤੇ ਜਿੱਥੋਂ ਦੀ ਉਹ ਲਗਭਗ ਸ਼ਹਿਰ ਦੀ ਆਬਾਦੀ ਦਾ ਅਖੀਰਲਾ ਪੁਆਇੰਟ ਹੈਗਾ ਜੈਨਪੁਰ, ਉਸ ਤੋਂ ਬਾਅਦ ਅੱਗੇ ਵਲੀਪੁਰ ਤੋਂ ਪਿੰਡ ਤੋਂ ਹੁੰਦਾ ਹੋਇਆ ਉਹ ਪਾਣੀ ਅੱਗੇ ਸਤਲੁਜ 'ਚ ਮਿਲ ਜਾਂਦਾ ਹੈਗਾ। ਦੂਸਰਾ ਆਊਟਲੈਟ ਹੈਗਾ ਇਸ ਬੁੱਢੇ ਨਾਲੇ ਦਾ ਭੱਟੀਆਂ ਟ੍ਰੀਟਮੈਂਟ ਪਲਾਂਟ, ਉੱਥੋਂ ਦੀ ਪਾਣੀ ਨੂੰ ਟ੍ਰੀਟ ਕਰਕੇ ਭੱਟੀਆਂ STP 'ਚੋਂ ਫਿਰ ਉਹ ਸਿੱਧਾ ਸਤਲੁਜ 'ਚ ਜਾਇਆ ਜਾਂਦਾ, ਦੋਨੋਂ ਜਗ੍ਹਾ ਦੇ ਉੱਤੇ ਪਾਣੀ ਨਪਵਾ ਲਿੱਤਾ ਜਾਵੇ। ਅਸੀਂ 3 ਦਿਨਾਂ ਵਾਸਤੇ, 4 ਦਿਨਾਂ ਵਾਸਤੇ, ਹਫ਼ਤੇ ਵਾਸਤੇ ਆਪਣੀ ਸਾਰੀ ਡਾਇੰਗ ਇੰਡਸਟਰੀ ਨੂੰ ਬੰਦ ਕਰ ਦਿਆਂਗੇ ਅਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂਗਾ। ਬਈ ਡੋਮੈਸਟਿਕ ਪਾਣੀ ਕਿੰਨਾ ਹੈਗਾ, ਉਹਦੇ ਵਿੱਚ ਡੈਰੀਆਂ ਦਾ ਪਾਣੀ ਕਿੰਨਾ ਹੈਗਾ, ਹੋਰ ਕੋਈ ਇਲੈਕਟ੍ਰੋਪ੍ਰੈਟਿੰਗ ਇੰਡਸਟਰੀ ਦਾ ਜਾਂ ਹੋਰ ਕਿਸਾਨਾਂ ਦਾ ਪਾਣੀ ਕਿੰਨਾ ਹੈਗਾ, ਉਹਦੇ ਵਿੱਚ ਕਿੰਨੇ ਮੈਟਲਸ ਹੈਗੇ, ਉਹਦੇ ਕੀ ਪੈਰਾਮੀਟਰਸ ਹੈਗੇ ਆ, ਉਹ ਸਰਕਾਰਾਂ ਦਾ ਜ਼ਿੰਮਾ ਹੈਗਾ ਉਹਨੂੰ ਨਪਾਉਣਾ, ਜੋ ਕਿ ਅੱਜ ਤੋਂ 4 ਸਾਲ ਪਹਿਲੇ 650 ਕਰੋੜ ਦੀ ਲੁੱਟ ਵਾਲੀ DPR ਬਣਨ ਤੋਂ ਪਹਿਲੇ ਆਹ ਕੰਮ ਹੋਣਾ ਚਾਹੀਦਾ ਸੀਗਾ, ਪਰੰਤੂ ਨਹੀਂ ਕੀਤਾ। ਹੁਣ ਭਗਵੰਤ ਮਾਨ ਸਰਕਾਰ ਨੂੰ ਆਹ ਬੇਨਤੀ ਹੱਥ ਜੋੜ ਕੇ ਵੀ ਭਗਵੰਤ ਮਾਨ ਸਾਹਿਬ CM ਸਾਹਿਬ ਨੇ ਕਿਹਾ ਵੀ ਜ਼ੀਰੋ ਟੋਲਰੈਂਸ, ਅਗਰ ਜ਼ੀਰੋ ਟੋਲਰੈਂਸ ਹੈ ਤਾਂ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਵਿਜੀਲੈਂਸ ਦਾ, ਜਾਂ ਇਹਦੀ CBI ਇਨਕੁਆਇਰੀ ਮਾਰਕ ਕੀਤੀ ਜਾਵੇ, ਜਾਂ ਉਸ ਸਮੇਂ PMIDC ਦੇ CEO ਅਜੋਏ ਕੁਮਾਰ ਸ਼ਰਮਾ ਜਿਹਦੀ ਅਗਵਾਈ ਦੇ ਵਿੱਚ ਪੰਜਾਬ ਵਾਟਰ ਐਂਡ ਸੀਵਰੇਜ ਬੋਰਡ ਨੇ ਆਹ DPR ਤਿਆਰ ਕੀਤੀ 650 ਕਰੋੜ ਦੀ ਔਰ ਇਹਨੂੰ ਵੈਟ ਕੀਤਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਔਰ ਮਿਊਂਸੀਪਲ ਕਾਰਪੋਰੇਸ਼ਨ ਨੇ, ਉਹ ਤਮਾਮ ਅਫਸਰਾਂ ਨੇ ਜਿਨ੍ਹਾਂ ਦੇ ਸਾਈਨ ਇਸ DPR ਨੂੰ ਬਣਾਉਣ ਦੇ ਵਿੱਚ ਹੋਏ ਹੈਗੇ ਆ, ਉਹ ਸਾਰਿਆਂ ਦੇ ਉੱਤੇ ਵਿਜੀਲੈਂਸ ਦਾ ਪਰਚਾ ਦਰਜ ਕਰਕੇ ਉਸਦੀ ਇਨਕੁਆਇਰੀ ਹੋਣੀ ਚਾਹੀਦੀ ਹੈਗੀ ਹੈ। ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਹੈਗਾ। ਜੇ ਭਗਵੰਤ ਮਾਨ ਸਾਹਿਬ
ਕਹਿੰਦੇ ਨੇ ਦਾਅਵਾ ਕਰਦੇ ਵੀ ਜ਼ੀਰੋ ਟੋਲਰੈਂਸ, ਠੀਕ ਹੈ ਜੀ। ਅਤੇ ਆਹ ਸਾਡੀ ਮੰਗ ਹੈਗੀ ਹੈ, ਔਰ 15 ਤਰੀਕ ਨੂੰ ਜੇ ਸਾਡੇ 15 ਤਰੀਕ ਤੋਂ ਪਹਿਲੇ ਸਾਡੀ ਸੁਣਵਾਈ ਨਹੀਂ ਹੋਈ, ਅਸੀਂ DC ਦਫ਼ਤਰ ਦਾ ਘਿਰਾਵ ਕਰਾਂਗੇ। ਸਰ, ਜਿਹੜਾ ਡਾਇੰਗ ਇੰਡਸਟਰੀਜ਼ ਨੂੰ ਇਹਨਾਂ ਨੇ ਨੋਟਿਸਿਸ ਭੇਜੇ, ਕੀ ਸਿਰਫ ਡਾਇੰਗ ਇੰਡਸਟਰੀ ਹੀ ਰਿਸਪੋਂਸੀਬਲ ਹੈਗੀ ਹੈ ਬੁੱਢੇ ਨਾਲੇ ਨੂੰ? ਹਾਂ, ਆਹੀ ਸਵਾਲ ਹੈ ਵੀ ਸਿਰਫ ਡਾਇੰਗ ਇੰਡਸਟਰੀ ਨੂੰ ਹੀ ਹਰ ਵਾਰੀ ਰਿਸਪੋਂਸੀਬਲ ਕਿਹਾ ਜਾਂਦਾ ਵੀ ਇਹਨਾਂ ਨੇ ਪਾਣੀ ਸਾਫ਼ ਗੰਦਾ ਕਰਤਾ ਬੁੱਢੇ ਨਾਲੇ ਦਾ, ਜਦਕਿ ਅਸੀਂ ਤਕਰੀਬਨ 150 ਕਰੋੜ ਰੁਪਈਆ ਲਗਾ ਕੇ ਬਹਾਦਰ ਕੇ ਟੈਕਸਟਾਈਲ ਦਾ ਨੈਟਵਰਕ ਐਸੋਸੀਏਸ਼ਨ ਆਪਣਾ 15 MLD ਦਾ CTB ਪਲਾਂਟ ਲਗਾ ਚੁੱਕੇ ਆ, ਤਾਜਪੁਰ ਵਾਲੇ 40 MLD ਦਾ ਲਗਾ ਚੁੱਕੇ ਆ, ਫੋਕਲ ਪੁਆਇੰਟ ਵਾਲੇ 50 MLD ਦਾ ਲਗਾ ਚੁੱਕੇ ਨੇ, ਅਸੀਂ ਰੰਗਾਈ ਵਾਲਿਆਂ ਨੇ ਸਾਰਾ ਪਾਣੀ ਆਪਣਾ ਟ੍ਰੀਟ ਕਰ ਚੁੱਕੇ ਹੈ। ਜੋ ਇੰਡਸਟਰੀ ਦੀ ਔਰ ਸਕੈਟਰਡ ਔਰ ਲਾਰਜ ਇੰਡਸਟਰੀ ਹੈਗੀ ਹੈ, ਉਹਨਾਂ ਨੇ ਆਪਣੇ ਅੰਦਰ ਐਫੂਲੈਂਟ ਟ੍ਰੀਟਮੈਂਟ ਪਲਾਂਟ ਲਗਾ ਕੇ ਉਸਦੀ ਔਨਲਾਈਨ ਮੋਨੀਟਰਿੰਗ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਕਰ ਰਿਹਾ ਹੈਗਾ, ਔਰ ਉਹ ਸਾਰਾ ਪਾਣੀ ਬਿਲਕੁਲ ਕਲੀਨ ਹੋ ਕੇ ਜਦੋਂ ਬੁੱਢੇ ਨਾਲੇ 'ਚ ਜਾਂਦਾ, ਉਹ ਜਿਹੜੇ BOD ਔਰ COD ਦੇ ਪੈਰਾਮੀਟਰਸ ਨੂੰ ਡਿਕਰੀਜ਼ ਕਰਦਾ, ਨਾ ਕਿ ਇਨਕਰੀਜ਼ ਕਰਦਾ। ਇੱਕ ਰੋਂਗ ਕਨਸੈਪਟ ਆਮ NGOs ਦੇ ਦਿਮਾਗ ਦੇ ਵਿੱਚ ਵੜ ਗਿਆ ਵੀ ਡਾਇੰਗ ਇੰਡਸਟਰੀ ਦੇ ਕਾਰਨ ਹੋ ਰਿਹਾ, ਜਦਕਿ ਡਾਇੰਗ ਇੰਡਸਟਰੀ ਨੇ ਆਪਣੇ ਟ੍ਰੀਟਮੈਂਟ ਪਲਾਂਟਸ ਬਹੁਤ ਅੱਛੇ ਲਗਾ ਲਏ ਨੇ, CTPs ਵੀ ਲਗਾ ਲਏ ਨੇ, ਔਰ ਡਾਇੰਗ ਇੰਡਸਟਰੀ ਵੀ ਆਰ ਨੋਟ ਦਾ ਪੋਲਿਊਟਰਸ, ਵੀ ਆਰ ਦਾ ਡਲਿਊਟਰਸ। ਜਦੋਂ ਉਹ ਟ੍ਰੀਟਡ ਪਾਣੀ ਬੁੱਢੇ ਨਾਲੇ 'ਚ ਆਉਂਦਾ, ਉਹਦੇ ਪੈਰਾਮੀਟਰ ਘੱਟਦੇ ਆ, ਉਹਦਾ ਸਬੂਤ ਵੀ ਅੰਦਰ ਦੇ ਕੇ ਆਏ ਹੈ। ਜਦੋਂ ਕੋਵਿਡ ਦੇ ਵਿੱਚ ਸਾਰੀ ਇੰਡਸਟਰੀ ਬੰਦ ਸੀਗੀ, ਅਤੇ ਉਸ ਸਮੇਂ ਬੁੱਢੇ ਨਾਲੇ ਦੇ ਵਿੱਚ ਜਿਹੜੇ ਪੈਰਾਮੀਟਰ ਸੀਗੇ ਉਹ ਵੱਧ ਗਏ ਸੀਗੇ, BOD ਔਰ CO2 ਦੇ ਪੈਰਾਮੀਟਰਸ ਵੱਧ ਗਏ ਸੀਗੇ, ਜਦਕਿ ਅਗਰ ਡਾਇੰਗ ਇੰਡਸਟਰੀ ਚੱਲਦੀ ਸੀਗੀ ਤਾਂ ਉਹ ਪੈਰਾਮੀਟਰਸ ਘੱਟ ਸੀਗੇ। ਆਹ ਬਹੁਤ ਵੱਡਾ ਸਬੂਤ ਅਸੀਂ ਅੰਦਰ ਦੇ ਕੇ ਆਏ ਹੈਗੇ ਹਾਂ। ਮੈਂ ਤੁਹਾਨੂੰ ਵੀ ਪ੍ਰੈਸ ਮੀਡੀਆ ਵਾਲਿਆਂ ਨੂੰ ਵੀ ਬੇਨਤੀ ਕਰਦਾ, ਸਾਰੇ ਡਾਕੂਮੈਂਟਸ 4 ਸਾਲਾਂ ਦੀਆਂ ਰਿਪੋਰਟਾਂ ਮੇਰੇ ਕੋਲ ਪਈਆਂ ਹੈਗੀਆਂ, ਤੁਹਾਨੂੰ ਮੈਂ ਸਾਰੇ ਉਹ ਡਾਕੂਮੈਂਟਸ ਮੁਹੱਈਆ ਕਰਾ ਦਿੰਦਾ ਹੈਗਾ, ਤਾਂ ਕਿ ਯੂ ਆਰ ਦਾ 4th ਪਿਲਰ ਆਫ ਡੈਮੋਕ੍ਰੇਸੀ। ਜਦੋਂ ਸਰਕਾਰਾਂ ਨਹੀਂ ਸੁਣਦੀਆਂ, ਪ੍ਰਸ਼ਾਸਨ ਨਹੀਂ ਸੁਣਦਾ, ਅਦਾਲਤਾਂ ਵੀ ਨਹੀਂ ਸੁਣਦੀਆਂ, ਤਾਂ ਇੱਕ ਸਿਰਫ ਤੁਸੀਂ ਹੈਗੇ ਹੋ ਜਿਹੜੇ ਕਿ ਸੱਚ ਨੂੰ ਉਜਾਗਰ ਕਰਦੇ ਹੋ। ਅਸੀਂ ਆਪਣੀ ਸੱਚਾਈ ਸਾਬਤ ਕਰਨ ਵਾਸਤੇ ਦਾਅਵੇ ਨਾਲ ਕਹਿੰਦੇ ਹਾਂ, ਅਸੀਂ 3-4-5 ਦਿਨਾਂ ਹਫ਼ਤੇ ਵਾਸਤੇ ਇੰਡਸਟਰੀ ਬੰਦ ਕਰ ਦਿੰਦੇ ਹਾਂ ਆਪਣੀ, ਅਤੇ 2 ਪੁਆਇੰਟਾਂ ਨੂੰ ਚੈੱਕ ਕਰਕੇ ਨਪਵਾਇਆ ਜਾਵੇ, ਇੰਦਾ ਹੀ ਮੀਡੀਆ ਦੇ ਵਿੱਚ, ਅਤੇ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਹੋਜੂਗਾ, ਕੌਣ ਚੋਰ ਹੈਗਾ ਪਤਾ ਲੱਗੇਗਾ, ਕਿਹਨੇ 650 ਕਰੋੜ ਦੀ ਲੁੱਟ ਕੀਤੀ ਸਾਬਤ ਹੋ ਜਾਏ। ADC ਡਿਵੈਲਪਮੈਂਟ ਸਾਹਿਬ ਨੇ ਅੱਜ DC ਸਾਹਿਬ ਦੇ ਬਿਹਾਫ 'ਤੇ ਮੀਟਿੰਗ ਕੀਤੀ ਹੈ, ਔਰ ਅਸੀਂ ਉਹਨਾਂ ਨੂੰ ਕਿਹਾ ਵੀ ਅੱਜ DC ਮੈਡਮ ਕੋਲ ਤਾਂ ਟਾਈਮ ਹੀ ਨਹੀਂ ਹੈਗਾ ਜੀ, ਅਤੇ CM ਸਾਹਿਬ ਦੇ ਕੋਲ ਪਤਾ ਨਹੀਂ ਸਾਡੀ, ਜੇ ਸ਼ਹਿਰ ਦਾ DC ਸਾਡੀ ਨਹੀਂ ਸੁਣਦਾ, ਅਤੇ CM ਸਾਹਿਬ ਤਾਂ ਬਹੁਤ ਵੱਡੀ ਚੀਜ਼ ਨੇ, ਪਤਾ ਨਹੀਂ ਸੁਣਨਗੇ ਜਾਂ ਨਹੀਂ ਸੁਣਨਗੇ। ਜੇ ਨਹੀਂ ਸੁਣਨਗੇ, ਸੋਮਵਾਰ ਨੂੰ ਅਸੀਂ ਦ੍ਰਿੜ ਨਿਸ਼ਚੇ ਨਾਲ ਫੈਸਲਾ ਕੀਤਾ ਤਾਂ ਹੈਗਾ, ਅਸੀਂ 15 ਤਰੀਕ ਨੂੰ ਹਜ਼ਾਰਾਂ ਬੰਦੇ ਅਸੀਂ ਇੱਥੇ ਬਾਹਰ ਆ ਕੇ ਧਰਨਾ ਮਾਰਾਂਗੇ। ਧੰਨਵਾਦ। ਤੁਹਾਨੂੰ ਲੱਗਦਾ ਏਰੀਆਸ ਨੇ ਜਿੱਥੇ ਘਰ ਦੇ ਵਿੱਚੋਂ ਛੋਟੇ ਛੋਟੇ ਇੰਡਸਟਰੀਜ਼ ਚੱਲ ਰਹੀਆਂ ਨੇ, ਕੀ ਉਹਦੇ ਉੱਪਰ ਚੈੱਕ ਰੱਖਿਆ ਜਾ ਰਿਹਾ? ਆਹ ਰੱਖਣਾ ਚਾਹੀਦਾ ਜੀ, ਆਹ ਤਾਂ ਸਰਕਾਰਾਂ ਦਾ ਕੰਮ ਹੈਗਾ। ਜੇ ਇੱਕ ਇੰਨੀ ਵੱਡੀ ਇੱਕ DPR ਤਿਆਰ ਹੋਈ 650 ਕਰੋੜ ਦੀ, ਭਾਈ ਸਾਹਿਬ ਕੋਈ ਛੋਟੀ DPR ਨਹੀਂ ਸੀ, ਅਤੇ ਉਹਨਾਂ ਨੂੰ ਆਹ ਸਾਰੇ ਘਰਾਂ ਦਾ ਪਾਣੀ ਜਾਂ ਹੋਰ ਪਾਣੀ ਸਾਰਾ ਚੈੱਕ ਕਰਨਾ ਚਾਹੀਦਾ ਸੀਗਾ। ਉਸ ਤੋਂ ਬਾਅਦ ਜਿੱਥੇ ਜਿੱਥੇ ਉਹਦੀ ਰੈਮਡੀ ਕਰਨ ਤੋਂ ਬਾਅਦ ਫਿਰ ਆ ਪ੍ਰੋਜੈਕਟ ਸ਼ੁਰੂ ਕਰਨਾ ਚਾਹੀਦਾ ਸੀਗਾ, ਬਿਨਾਂ ਸੋਚੇ ਸਮਝੇ ਸਿਰਫ ਇਸ ਪੈਸੇ ਨੂੰ ਲੁੱਟਣ ਵਾਸਤੇ, ਪਬਲਿਕ ਮਨੀ ਦੀ ਲੁੱਟ ਕਰਨ ਵਾਸਤੇ ਇਹਨਾਂ ਨੇ ਅਨਔਰਗਨਾਈਜ਼ ਤਰੀਕੇ ਨਾਲ ਨਾ ਪਾਣੀ ਨੂੰ ਨਾਪਿਆ, ਕਿੱਥੇ ਕੀ ਹੋ ਰਿਹਾ ਕਿ ਨਹੀਂ ਹੋ ਰਿਹਾ, ਕਸਮੋ ਖਾਵੇ ਜੀ 4 ਅਫਸਰ ਉੱਥੇ ਚੰਡੀਗੜ੍ਹ ਦਫ਼ਤਰ 'ਚ ਬੈਠੇ, ਝੂਠ ਦਾ ਪਲਿੰਦਾ ਤਿਆਰ ਕੀਤਾ। ਉਸ ਸਮੇਂ ਦੀ ਸਰਕਾਰ ਦੇ ਜਿਹੜੇ ਆ ਚੀਫ ਮਿਨਿਸਟਰ ਉਹ ਵੀ ਪੈਸਾ ਖਾ ਗਏ, ਅਤੇ ਅਫਸਰ ਵੀ ਵਿੱਚੋਂ ਪੈਸਾ ਖਾ ਗਏ, ਅਤੇ ਬੁੱਢਾ ਨਾਲਾ ਉੱਥੇ ਦਾ ਉੱਥੇ ਜਾ ਕੇ ਚੈੱਕ ਕਰ ਲਓ ਕਿ ਬੁੱਢਾ ਨਾਲਾ ਸਾਫ਼ ਹੋ ਗਿਆ। ਲੁਧਿਆਣਾ ਸ਼ਹਿਰ ਮੰਗੇ 600 ਕਰੋੜ ਦਾ ਹਿਸਾਬ, ਕਿਆ ਬੁੱਢਾ ਨਾਲਾ ਹੋ ਗਿਆ ਸਾਫ਼? ਆ ਇਹਨਾਂ ਨੂੰ ਪੁੱਛੋ, ਆਹ ਜਵਾਬ ਦੇ ਆ ਇਹਨਾਂ ਨੇ ਕਿਉਂ ਗਲਤ DPR ਬਣਾਈ। ਧੰਨਵਾਦ ਬਹੁਤ ਬਹੁਤ।